ਲੋ ਵੀ ਆਪਾਂ ਪਹੁੰਚ ਗਏ ਆ ਫਾਈਨਲੀ ਹੁਣ ਸ਼ਾਪਿੰਗ ਕਰਕੇ ਤੰਨੂ ਕੋਲ ਇਹ ਮੇਰਾ ਪੁੱਤ ਆ ਗਿਆ ਮੈਂ ਨਹੀਂ ਬੋਲਣਾ ਫਲਾਕ ਨੂੰ ਦੇਣਾ ਤੰਨੂ ਨਹੀਂ ਬੋਲਦਾ ਪਿਆ ਸੂਟਾਂ ਦੇ ਤੌਰ ਤੇ ਢੇਰ ਸਾਰੇ ਆਪਣੇ ਹੀ ਆ ਉਹ ਔਰਗਨ ਜਿਹੜਾ ਕੀਤਾ ਹੀ ਲਗਾ ਇਹਨਾਂ ਨੇ ਦੇ ਗਿਆ ਕੋਈ ਲੈ ਗਿਆ ਹੁਣ ਤੈਨੂੰ ਬਹੁਤ ਭਾਰੀ ਆ ਭਾਰੀ ਆ ਕਿੰਨਾ ਭਾਰ ਭਾਜੀ ਨਹੀਂ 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 15 ਕਿਲੋ ਆ ਸਾਰਾ ਕੱਛੂ ਕੰਮਾ ਕਿਥੋਂ ਲੈ ਕੇ ਆਇਆ ਬਾਹਰੋਂ ਲੈ ਕੇ ਆਇਆ ਬਾਹਰੋਂ ਕਿਹੜੀ ਕੰਟਰੀ ਚ ਲੈ ਕੇ ਆਇਆ ਅੱਛਾ ਦੁਕਾਨ ਤੋਂ ਲੈ ਕੇ ਆਇਆ ਅੱਛਾ ਹੋਰ ਕੀ ਚਾਹੀਦਾ ਹੁਣ ਤੈਨੂੰ ਠੀਕ ਹੋਵੋਗੇ ਸੋ ਅੱਜ ਆਪਾਂ ਕੁਝ ਘਰ ਦੇ ਹੀ ਕੰਮ ਆ ਜਿਵੇਂ ਕਿ ਬੈਂਕ ਵਗੈਰਾ ਦੇ ਹੋ ਗਏ ਜਾਂ ਕੋਈ ਡੈਕੋਰੇਸ਼ਨ ਵਾਲੇ ਨੂੰ ਮਿਲਣਾ ਤੇ ਇੱਕ ਆਪਾਂ ਡੀ ਜੇ ਵਗੈਰਾ ਦਾ ਦੇਖਣਾ ਹੈ ਨਾ ਜੋ ਵੀ ਪ੍ਰੋਗਰਾਮ ਆਪਾਂ ਕਰਨਾ ਹੈ ਅਤੇ ਅੱਜ ਆਪਾਂ ਉਹ ਸਾਰੀ ਸੈਟਿੰਗ ਕਰਾਂਗੇ ਅਤੇ ਬਾਕੀ ਤੁਹਾਨੂੰ ਨਿਆਣਿਆਂ ਦੇ ਨਾਲ ਮਿਲਾਉਂਦੇ ਹਾਂ ਏਕਮ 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 ਹੈਲੋ ਕਰਦੇ ਏਕਮ ਹੈਲੋ ਕਰਦੇ ਆ ਦੇਖੋ ਜੀ ਤਨਵੀਰ ਨੇ 10 ਰੁਪਏ ਲੈ ਲਿਆ ਤੇ ਹੁਣ ਤਨਵੀਰ ਨੇ ਚੀਜ਼ ਲੈਣੀ ਆ ਤਨਵੀਰ ਕਿਹੜੀ ਕਿਹੜੀ ਚੀਜ਼ ਲੈਣੀ ਆ ਦੱਸ ਦੇ ਕੀ ਲੈਣੀ ਆ ਨਹਾਤੇ ਅੱਜ ਮੂੰਹ ਨਹੀਂ ਧੋਤਾ ਹੈ ਮੂੰਹ ਨਹੀਂ ਧੋਤਾ ਅੱਜ ਨਹਾਉਣਾ ਨਹੀਂ ਦੇਖ ਲਾ ਕੱਪੜੇ ਕਿੱਦਾਂ ਦੇ ਪਾਏ ਗੰਦੇ ਜਿਹੇ ਕਾਕੇ ਨਹਾਉਣਾ ਅਜੇ ਆ ਤਨਵੀਰ ਦਾ ਫੋਨ ਤਨਵੀਰ ਦਿਖਾ ਦੇ ਆਪਣਾ ਫੋਨ ਇਹ ਤੇਰਾ ਫੋਨ ਹੈ ਨਾ ਕਿਤੇ ਕੀ ਦੇਖਦੇ ਹੋ ਗੋਲਗੱਪੇ ਨੀ ਖਾਦੇ ਇੱਕਮ ਭੱਜੀ ਜਾਂਦਾ ਵੀ ਅਸੀਂ ਆਪਣੇ ਬੈਂਕ ਦੇ ਕੰਮ ਤੇ ਕਾਰਡ ਦੇ ਕੰਮ ਕਰਿਆ ਆ ਡਨ ਸੋ ਆਪਾਂ ਹੁਣ ਏਕਮ ਤੇ ਤਨਵੀਰ ਨੂੰ ਛੱਡਣ ਚੱਲੇ ਆ ਹਨਾ ਯੈਸ ਤਨਵੀਰ ਹੁਣ ਚੱਲੀ ਆ ਤੂੰ ਬੈਠ ਮੈਂ ਤਨਵੀਰ ਯੈਸ ਹੁਣ ਫਿਰ ਕਿੱਧਰ ਨੂੰ ਆਉਣਾ ਤੂੰ ਮੈਂ ਨਹੀਂ ਆਉਣਾ ਮੈਂ ਨਹੀਂ ਆਉਣਾ ਕਿਉਂ ਸਕੂਲ ਜਾਣਾ ਪਲੀਜ਼ ਮੈਨੂੰ ਸਕੂਲ ਤੋਂ ਹਟਾ ਲਓ ਸਕੂਲ ਜਾਇਆ ਕਰਨਾ ਹੁਣ ਤੂੰ ਹਾਂਜੀ ਕਿਉਂ ਵਿਆਹ ਨਹੀਂ ਦੇਖਣਾ ਯਾਰ ਹੁਣ ਵਿਆਹ ਦੇਖ ਤੂੰ ਸਕੂਲੇ ਕੀ ਕਰਨਾ ਹੈ ਇਹ ਕੀ ਕੰਮ ਹੋਇਆ ਤੇਰਾ ਹੁਣ ਤੂੰ ਵਿਆਹ ਦੇਖ ਸਕੂਲ ਦਾ ਛੱਡ ਪਰਾਂ ਤੂੰ ਜਾਣਾ ਚਾਹੁੰਦੀ ਸਕੂਲ ਨਾ ਬਿਲਕੁਲ ਤੇ ਫਿਰ ਤੂੰ ਫੇਰ ਤੂੰ ਕਾਹਦੇ ਕਿਹਾ ਮੈਨੂੰ ਛੱਡਿਆ ਫੇਰ ਤੂੰ ਕਾਹਦੇ ਜਾਣਾ ਰਹਿਣ ਦੇ ਰਹਿ ਲੈਣਾ ਸੀ ਤੈਨੂੰ ਰੱਖ ਲਈਏ ਨਾਲੇ ਰੋਟੀ ਰੋਟੀ ਲਾ ਲਿਆ ਕਰੀ ਤੂੰ ਨਹੀਂ ਰੋਟੀ ਲਾ ਸਕਦੀ
ਕਿਹੜੀ ਕਿਹੜੀ ਰੋਟੀ ਆਉਂਦੀ ਤੈਨੂੰ ਲਾਉਣੀ? ਕੀ ਕੀ ਬਣਾਉਣਾ ਆਉਂਦਾ? ਪਰਾਂਠੇ ਆਉਂਦੇ ਆ? ਹਾਂਜੀ। ਕਿਹੜੇ ਵਾਲੇ? ਇੱਧਰ ਮੂੰਹ ਕਰਕੇ ਗੱਲ ਕਰਨਾ। ਆਲੂ ਵਾਲੇ। ਹੋਰ ਕਿਹੜੇ? ਉਹ ਕਿੱਦਾਂ ਬਣਾਈ ਦੇ? ਤੈਨੂੰ ਕਿੱਦਾਂ ਬਣਾਈ ਦੇ ਦੱਸ। ਮੈਨੂੰ ਪਤਾ ਵਾ। ਤੈਨੂੰ ਮੂੰਹ ਕਰਕੇ ਦੱਸ। ਮੈਂ ਦੱਸਣਾ ਨਹੀਂ। ਦੱਸ। ਤੈਨੂੰ ਮੂੰਹ ਕਰਕੇ ਦੱਸ ਨਾ ਕਿੱਦਾਂ ਬਣਦੇ। ਆਲੂ ਦੇ ਪਕੌੜੇ ਕਿੱਦਾਂ, ਪਰੌਂਠੇ ਕਿੱਦਾਂ ਬਣਾਈ ਦੇ? ਜਲਦੀ ਦੱਸ ਦੇ। ਗੱਲਾਂ ਤੂੰ ਘੱਟ ਕਰਦੀ ਆ। ਸੋ ਆਪਾਂ ਚੱਲੇ ਇਹਨਾਂ ਨੂੰ ਛੱਡਣ। ਸ਼ਾਇਦ ਆਪਾਂ ਕਪੂਰਥਲੇ ਵੀ ਰੁਕੀਏ, ਉੱਥੋਂ ਥੋੜ੍ਹਾ ਜਿਹਾ ਸਮਾਨ ਲੈਣਾ ਅਤੇ ਫਿਰ ਉੱਥੋਂ ਲੈ ਕੇ ਫਿਰ ਆਪਾਂ ਵਾਪਸੀ 'ਤੇ ਇਹਨਾਂ ਨੂੰ ਛੱਡਣ ਜਾਵਾਂਗੇ। ਸੋ ਤਰਮੀਤ ਬਾਏ ਬਾਏ ਕਰਦੇ। ਬਾਏ ਗਾਈਸ। ਇੱਧਰ ਮੂੰਹ ਕਰਕੇ। ਬਾਏ ਗਾਈਸ। ਤੁਹਾਨੂੰ ਮਿਲਦੇ ਆ ਥੋੜ੍ਹੀ। ਮਿਲਦੇ ਆ ਥੋੜ੍ਹੀ ਦੇਰ ਬਾਅਦ। ਥੋੜ੍ਹੀ ਦੇਰ। ਹੁਣ ਆਪਾਂ ਖੁਸ਼ ਖਾ ਲਈਏ। ਹੁਣ ਆਪਾਂ ਖੁਸ਼ ਖਾ ਲਈਏ। ਤਰਮੀਤ ਕੀ ਖਾਣਾ ਪੀਣਾ ਅੱਜ ਤੋਂ? ਮਾਂ ਮੈਨੂੰ ਮੈਂ ਪੀਜ਼ਾ ਖਾਣਾ ਹੈ, ਮੇਰਾ ਫੇਵਰੇਟ ਆ। ਹੋਰ ਕੀ ਫੇਵਰੇਟ ਤੇਰਾ? ਮੈਂ ਪੀਜ਼ਾ ਹੀ ਖਾਣਾ। ਹੋਰ ਕੁਛ ਨਹੀਂ? ਨਹੀਂ, ਮੇਰਾ ਪੀਜ਼ਾ ਫੇਵਰੇਟ ਨਾਲ ਕੋਕ। ਨਾਲ ਕੋਕ ਪੀਣਾ? ਪਲੀਜ਼ ਮੈਨੂੰ ਲੈ ਦਿਓ। ਚਲ ਸਹੀ ਆ। ਪਲੀਜ਼ ਤਾਂ ਕਹਿਣ ਦੀ ਲੋੜ ਨਹੀਂ, ਆਪਾਂ ਤੈਨੂੰ ਪੀਜ਼ਾ ਹੀ ਲੈ ਲੈਣਾ, ਠੀਕ ਆ? ਹੋਰ ਕੁਛ ਨਹੀਂ, ਮੈਂ ਪੀਜ਼ਾ ਖਾਣਾ। ਕਿੰਨੇ ਖਾਣੇ ਆ? ਪੀਜ਼ਾ ਇੱਕ ਜਾਂ ਦੋ ਸਟੁੱਕ ਜਾਂ ਤਾਂ ਕਿੰਨੇ ਸਟੁੱਕ? ਦੋ ਬਸ ਜੀ। ਇੰਨੇ ਚ ਰਾਜੂਗੀ ਤੂੰ? ਹਾਂਜੀ। ਚੱਲ ਸਹੀ ਆ। ਕਿੱਥੋਂ ਮਿਲਣਾ ਕਿੱਥੋਂ ਇਹ ਵੀ ਦੱਸ ਨਾ ਮੈਨੂੰ। ਮੈਂ ਤਾਂ ਇੰਡੀਆ ਹੋਣ ਆਇਆ, ਮੈਨੂੰ ਥੋੜ੍ਹੀ ਪਤਾ, ਤੂੰ ਤਾਂ ਖਾਣੀ ਰਹਿੰਦੀ ਆ, ਮੈਨੂੰ ਪਤਾ ਹੋਣਾ ਚਾਹੀਦਾ ਕਿੱਥੋਂ ਮਿਲਣਾ। ਉਹ ਪਿੱਛੇ ਰਹਿ ਗਿਆ ਹੰਗਰੀ ਪੁਆਇੰਟ। ਹੋਰ ਕੋਈ ਹੁਣ ਦੱਸ ਅੱਗੇ ਕਪੂਰਥਲੇ ਜਿਹੜਾ ਹੋਵੇ? ਇੱਥੇ ਆਉਣਾ? ਇਹਨਾਂ ਦਾ ਯਾਰ ਕਹਿੰਦੇ ਪੀਜ਼ਾ ਨਹੀਂ ਵਧੀਆ। ਇੱਕ ਵਾਰੀ ਤੇਰੀ ਮਾਮੀ ਨੇ ਖਾਧਾ ਸੀ ਪੀਜ਼ਾ ਇਹਨਾਂ ਦਾ। ਆਪਾਂ ਵੀ ਖਾਧਾ ਸੀ। ਕਹਿੰਦੇ ਇਹਨਾਂ ਦਾ ਪੀਜ਼ਾ ਨਹੀਂ ਵਧੀਆ। ਕਹਿੰਦੇ ਵਧੀਆ ਹੈ। ਵਧੀਆ ਵਾ। ਕਪੂਰਥਲੇ ਨਹੀਂ ਹੈਗਾ ਕੋਈ? ਉੱਥੇ ਨਹੀਂ ਗਈ। ਹੈ? ਉੱਥੇ ਨਹੀਂ ਹੈਗਾ। ਉੱਥੇ ਹੈਗਾ? ਨਹੀਂ। ਐਂ ਸੋਨੇ ਤਰਮੀਤ ਤੇ ਕਮੂਣੀ ਪਹੁੰਚ ਗਿਆ ਘਰੇ ਤੇ ਹੁਣ ਚਲਾਉਂਦੇ ਆ ਪਟਾਕੇ। ਪਟਾਕੇ। ਸੋ ਅਲੈਕਮ, ਹੱਥ 'ਚ ਫੜ ਆ ਹਲ ਬਹੁਤ, ਥੋੜ੍ਹੀ ਥੋੜ੍ਹੀ ਰੱਖੋ, ਥੋੜ੍ਹੀ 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 ਥੋੜ੍ਹੀ। ਮੈਂ ਤਾਂ ਬਹੁਤ ਜ਼ਿਆਦਾ। ਇਹਦਾ ਆਪਣੇ ਆਪ ਵੱਜ ਗਏ। ਇੱਦਾਂ ਨਹੀਂ, ਪੈਰਾਂ 'ਚ ਨਹੀਂ ਵਜਾਉਣੇ ਯਾਰ। ਉਹ ਜਿੱਦਾਂ ਤਰਮੀਤ ਮਾਰਦੀ ਉੱਦਾਂ ਮਾਰ ਲੈ। ਇੱਕਮ ਇੱਦਾਂ ਇੱਦਾਂ ਥੱਲੇ ਪੈਰਾਂ ਚ ਨੀ ਵਜਾਉਣੇ, ਠੀਕ ਆ? ਇੱਕ ਇੱਕ ਕਰਕੇ ਵਜਾਉਣਾ ਜ਼ੋਰ ਨਾ। ਉਹ ਤੇਰੀ ਇੱਕ ਫੇਰ ਮੰਮਾ ਇੱਕ ਤੁਹਾਡੇ ਪੈਰ ਦੇ ਨਾਲ ਪਿਆ ਸੀ। ਚੱਲ ਫੇਰ। ਉਹ ਤੇਰੀ ਨਹੀਂ ਦੁਬਾਰਾ ਉਹ ਤੇਰੀ ਪਾ ਲੈ। ਇਹ ਬੰਬ ਕਿਹਨੇ ਦਿੱਤੇ ਤੁਹਾਨੂੰ? ਕਿਹਨੇ ਦਿੱਤੇ? ਮੰਮਾ ਜੀ ਨੇ ਦਿੱਤੇ। ਨਾਨੀ ਨੇ ਦਿੱਤੇ ਨਾ? ਹਾਂ। ਓਏ ਵੱਜ ਗਿਆ ਵੱਜ ਗਿਆ ਵੱਜ ਗਿਆ। ਇਹ ਨਾ ਤੂੰ ਨਾਨੀ ਨੇ ਦੁਕਾਨ ਪਾਈ ਆ। ਨਾਨੀ ਨੇ ਤੇਰੀ ਦੁਕਾਨ ਪਾਈ ਆ? ਮੇਰਾ ਕਿੱਧਰ ਗਿਆ? ਆਪਾਂ ਪਹੁੰਚ ਗਏ ਸੀਗੇ ਸਿਸਟਰ ਦੇ ਘਰ, ਹੁਣ ਆਪਾਂ ਇਸ ਤੋਂ ਬਾਅਦ ਜਾਵਾਂਗੇ ਵਾਪਸੀ। ਦੇਖਦੇ ਹਾਂ ਅੱਗੇ ਦਾ ਪ੍ਰੋਗਰਾਮ ਕੀ ਆ। ਸੋ ਮਿਲਦੇ ਹਾਂ ਆਪਾਂ ਘਰ ਜਾ ਕੇ, ਥੋੜ੍ਹਾ ਪੀ ਖਾ ਲਈਏ, ਫਿਰ ਆਪਾਂ ਚੱਲਦੇ ਹਾਂ। ਹੈ ਹਾਂਜੀ ਜੀ, ਕੀ ਹਾਲ ਚਾਲ ਹੈ? ਗੁੱਡ ਮੋਰਨਿੰਗ। ਸੋ ਅੱਜ ਹੈਗਾ ਡੇ 3, ਵਲੌਗ ਨੰਬਰ ਪਤਾ ਨਹੀਂ ਕਿੰਨਾ ਹੈ, ਅਤੇ ਅੱਜ ਸ਼ੋਪਿੰਗ ਡੇ 3 ਆ, ਮਤਲਬ ਅੱਜ ਸ਼ੋਪਿੰਗ ਦਾ ਦਿਨ, ਤੀਜਾ ਦਿਨ ਆ। ਸੋ ਆਪਾਂ ਹੁਣ ਰੋਟੀ ਰੋਟੀ ਖਾ ਕੇ, ਪਰਾਂਠੇ ਅੱਜ ਲਾਏ ਆ ਮੰਮੀ ਨੇ। ਕਿਹੜੇ ਆ ਮੰਮੀ? ਆਲੂ ਮਟਰ ਗੋਭੀ, ਪਤਾ ਨਹੀਂ ਕੀ ਕੁਛ ਪਾਇਆ। ਇੱਧਰ ਬਣਦੇ ਪਏ ਆ, ਹੈਗੇ ਬੜੇ ਟੇਸਟੀ ਆ। ਅਤੇ
ਅੱਜ ਆਪਾਂ ਜਾਣਾ ਸ਼ੋਪਿੰਗ ਕਰਨ ਜਿੱਦਾਂ ਆਪਣੇ ਜਿਹੜੇ ਫੈਮਿਲੀ ਦੇ ਜਿੱਦਾਂ ਭੂਆ ਹੁਣੀ ਹੋ ਗਏ ਜਾਂ ਭੂਆ ਦੀਆਂ ਕੁੜੀਆਂ ਹੋ ਗਈਆਂ ਮਾਮੇ ਦੀਆਂ ਕੁੜੀਆਂ ਹੋ ਗਈਆਂ ਆਪਾਂ ਸਾਰਿਆਂ ਨੇ ਕੱਪੜੇ ਕੁੱਪੜੇ ਲੈਣੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਤੋ ਲੈਣੇ ਭੂਆ ਜੀ ਨੇ ਪਸੰਦ ਸਾਰੇ ਭੂਆ ਨੇ ਕਰਨੇ ਆ ਅਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਅੱਜ ਆਪਾਂ ਕੀ ਲਿਆ ਅੱਜ ਕੋਟ ਪੈਂਟ ਵੀ ਲੈਣੇ ਜਿਹੜੇ ਆਪਾਂ ਸਵਾਉਣ ਵਾਸਤੇ ਦਿੱਤੇ ਹੋਏ ਸੀਗੇ ਉਹ ਵੀ ਅੱਜ ਲਵਾਂਗੇ ਬੰਦ ਕਰਕੇ ਇੱਕ ਪਰੌਠਾ ਖਤਮ ਕਰਤਾ ਸਬਜ਼ੀ ਵੀ ਖਤਮ ਹੋ ਗਈ ਥੋੜ੍ਹੀ ਜਿਹੀ ਹੋਰ ਸੁਣਾਓ ਕੀ ਹਾਲ ਚਾਲ ਆ ਠੀਕ ਠਾਕ ਆ ਸਭ ਦਾ ਅਤੇ ਹੋਪ ਸੋ ਤੁਸੀਂ ਵਲੌਗ ਨੂੰ ਇੰਜੋਏ ਕਰ ਰਹੇ ਹੋਵੋਗੇ ਸਾਰੇ ਜੀ ਗਾਇਸ ਸੋ ਆਪਣੀ ਹੁਣ ਹੈਗੀ ਆ ਜਾਣ ਦੀ ਤਿਆਰੀ ਖਾ ਪੀ ਲਿਆ ਹੁਣ ਆਪਾਂ ਘਰਦਿਆਂ ਨਹੀਂ ਵੇਟ ਕਰਦੇ ਹਾਂ ਅਤੇ ਘਰਦੇ ਜਿੱਦਾਂ ਬਾਹਰ ਨਿਕਲਦੇ ਆਪਾਂ ਨਿਕਲਾਂਗੇ ਸ਼ੋਪਿੰਗ 'ਤੇ ਸੋ ਮਿਲਦੇ ਹਾਂ ਅੱਗੇ ਗੱਲਬਾਤ ਕਰਦੇ ਹਾਂ ਸੋ ਮਿਲਦੇ ਹਾਂ ਆਪਾਂ ਤਿਆਰੀ ਫੜ ਲਈ ਆ ਸੋ ਆਪਾਂ ਚੱਲੇ ਹਾਂ ਹੁਣ ਜਲੰਧਰ ਸਾਰੀ ਫੈਮਿਲੀ ਬੈਠ ਗਈ ਆ ਅਤੇ ਭੂਆ ਜੀ ਆਉਣਗੇ ਸਿੱਧੇ ਉੱਥੇ ਹਾਂਜੀ ਕੀ ਹਾਲ ਆ ਬਾਈ ਮੁੰਡੇ ਦਾ ਹੈਗਾ ਵਿਆਹ ਤੇ ਰੋਜ਼ ਸਾਨੂੰ ਤੰਗ ਕਰਦਾ ਰਹਿੰਦਾ ਵੀ ਸ਼ੋਪਿੰਗ ਕਰਾਓ ਡੈਡੀ ਇਹਨੇ ਇੱਕ ਰਗੜਾ ਲਾਉਣਾ ਬਹੁਤ ਸਿੱਖਿਆ ਹੁਣ ਡੈਡੀ ਨੂੰ ਮੂਹਰੇ ਕਰ ਲੈਂਦਾ ਖੂਹ ਪਾ ਕੇ ਦੇ ਕੇ ਅੱਛਾ ਡੈਡੀ ਨੇ ਗੱਡੀ ਧੋਤੀ ਗੱਡੀ ਵੀ ਧੋਤੀ ਮੋਟਰਸਾਈਕਲ ਵੀ ਹੈ ਮੋਟਰਸਾਈਕਲ ਤਾਂ ਸਰਵਿਸ ਨੂੰ ਦੇ ਕੇ ਆਇਆ ਮੋਟਰਸਾਈਕਲ ਬੁਲਟ ਦਿੱਤਾ ਸਰਵਿਸ ਨੂੰ ਅਤੇ ਗੱਡੀ ਧੋ ਲਈ ਆ ਗੱਡੀ ਦੀ ਸਰਵਿਸ ਅਸੀਂ ਕਰਾ ਲਈ ਆ ਥੋੜ੍ਹੇ ਦਿਨ ਹੀ ਹੋਏ ਜਦੋਂ ਆਏ ਅਗਲੇ ਦਿਨ ਹੀ ਕਰਾ ਲਈ ਸੀ ਸਰਵਿਸ ਆਪਾਂ ਸੋ ਆਪਾਂ ਹੁਣ ਚੱਲਦੇ ਹਾਂ ਆਪਾਂ ਪਹੁੰਚ ਕੇ ਕਰਦੇ ਹਾਂ ਤੁਹਾਨੂੰ ਹੁਣ ਗੱਲਬਾਤ ਸੋ ਆਪਾਂ ਹੁਣ ਗੱਡੀ ਚਲਾ ਲਈਏ ਅਤੇ ਫਿਰ ਮਿਲਦੇ ਹਾਂ ਆਪਾਂ ਉੱਥੇ ਜਾ ਕੇ ਅਤੇ ਸੋ ਮਿਲਦੇ ਹਾਂ ਫਿਰ ਬਾਅਦ ਵਿੱਚ ਭੂਆ ਜੀ ਪਹੁੰਚ ਗਏ ਅਤੇ ਆਪਾਂ ਦੇਖਦੇ ਪਏ ਹਾਂ ਸੂਟ ਸਿਲੈਕਟ ਕਰਦੇ ਪਏ ਹਾਂ ਉੱਧਰ ਸੂਟ ਜਿਹੜੇ ਕਢਾਏ ਉਹ ਸਾਡੇ ਹੋ ਗਏ ਇੱਦਾਂ ਦਾ ਤਾਂ ਤੁਹਾਡੇ ਆ ਹੀ ਨਹੀਂ ਰਿਹਾ ਜਿਹਦੇ ਵਿੱਚ ਨਾਲ ਹੀ ਫੋਟੋ ਵਗੈਰਾ ਡਿਜ਼ਾਇਨ ਦੀ ਮਾੜੇ ਮਾੜੇ ਨਕੰਮੇ ਨਕੰਮਿਆਂ ਦੇ ਪਾਜੇ ਨੇ ਕਿਸੇ ਦੇ ਨਹੀਂ ਫੋਟੋ ਵਾਲੇ ਸੂਟ ਦਿਓ ਭਾਈ ਬੰਦੇ ਬੋਰ ਹੋ ਗਏ ਆ ਸੂਟ ਦੇਖਦੇ ਦੇਖਦੇ ਸੂਟ ਹੈਗੇ ਜ਼ਿਆਦਾ ਚੱਲ ਠੀਕ ਹੈ ਲੈ ਜੀ ਲੱਗਦਾ ਇਧਰ ਘੁਮਾ ਕੇ ਦਿਖਾ ਦੇ ਪ੍ਰੀਤੀ ਨਹੀਂ ਵਲੌਗ ਬਣਦਾ ਚੱਲ ਠੀਕ ਹੈ ਧੂਆਂ ਲਾ ਕੇ ਬਹਿ ਗਏ ਪਿੱਛੇ ਨੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਖਲਾ ਦੇਣ ਗਿਆ ਉਹ ਕਿੰਨਾ ਖਲਾ ਦੇਣੇ ਆਪ ਹੀ ਖਲਾ ਦੋ ਬਣੀ ਪਈ ਸੀ ਭਾਈ ਉਹ ਪੜੀ ਆ ਪਟਵੇ ਤਰੇ ਦਾ ਸੂਟ ਡੋਲੀ ਹੋਲੇ ਹਾਂ ਬਾਜ਼ਾਰ ਚੱਲੇ ਨਹੀਂ ਗਾ ਨਾਲੇ ਹੁਣ ਭਾਰ ਘਟਾਇਆ ਹੁਣ ਤਾਂ ਰੰਗ ਦੇ ਲੈ ਲੈਂਦੀ ਹਾਂ ਉੱਥੇ ਅਟਾਰੀ ਬਾਜ਼ਾਰ ਦੇ ਦਿਖਾਉਂਦੀ ਸੀ ਇੱਦਾਂ ਆਪਣੇ ਸੂਟ ਅਜੇ
ਬਸ ਦੋ ਰਹਿ ਗਏ ਕਮੇਰਾ ਤੇ ਤੁਸੀਂ ਦਾ ਤੇ ਸੋਨੀਆ ਦਾ ਬਾਕੀ ਹੋਗਾ ਬਾਕੀ ਕਿੰਨੇ ਹੋਗਾ ਸੋਨੀਆ ਦਾ ਤੇ ਰਿੰਪੀ ਦਾ ਹਨਾ ਬਸ ਇੱਕ ਮਾਮੇ ਦੀ ਕੁੜੀ ਦਾ ਤੇ ਇੱਕ ਮਾਸੀ ਦੀ ਕੁੜੀ ਦਾ ਸੂਟ ਪੈ ਗਿਆ ਕਿੰਨੂੰ ਇਹ ਦੱਸੀ ਜਾਂਦਾ ਰਿੰਪੀ ਨੂੰ ਜੇ ਭੇਜ ਪ੍ਰੀਤੀ ਨੂੰ ਨਹੀਂ ਨਹੀਂ ਬਿਲਕੁਲ ਲਾਲ 1195 ਦਿਖਾ ਦੂੰ ਪਿੰਕ ਕਲਰ ਤੇ ਰੈਡ 5 ਮਿੰਟ ਨਾ ਘੁਮਾਣਾ ਪੈਣਾ ਤੁਹਾਨੂੰ ਇਹ ਫਿਰ ਰਿੰਪੀ ਦੀ ਤਾਂ ਔਰਗਨਜ ਦਾ ਸਹੀ ਹੈ ਭਾਈ ਉਹ ਜਿਹੜਾ ਨਮਕ ਘਰਦਿਆਂ ਨੇ ਫਾਈਨਲੀ ਸੂਟ ਸਾਟ ਲੈ ਲਏ ਆ ਸੋ ਹੁਣ ਆਪਾਂ ਗੱਡੀ ਵੱਲ ਚੱਲੀਏ ਭਾਵੇਂ ਬਹੁਤ ਜ਼ਿਆਦਾ ਥੱਕ ਗਏ ਹਾਂ ਅੱਜ ਸ਼ੋਪਿੰਗ ਕਰ ਕਰਕੇ ਦੁਪਹਿਰ ਦੇ ਵੱਜ ਗਏ ਆ 3:30 ਪੂਰੇ ਸਵੇਰ ਦੇ ਆਪਾਂ ਆਏ ਹਾਂ 12 ਦੇ ਮੇਰੇ ਹਿਸਾਬ ਨਾਲ ਅਤੇ ਪੂਰੇ 3:30 ਘੰਟੇ ਲੱਗੇ ਸੂਟ ਲੈਣ ਸੋ ਬਿੱਲ ਵਗੈਰਾ ਬਣ ਗਿਆ ਮੇਰੇ ਹਿਸਾਬ ਨਾਲ ਸੂਟ ਸਾਡੇ ਹੋਣੇ 5, 7, 8, 9 ਤੁਹਾਨੂੰ ਦਿਖਾਉਂਦਾ ਲਓ ਜੀ ਫਾਈਨਲੀ ਆਪਾਂ ਪਹੁੰਚ ਗਏ ਹਾਂ ਜੋਤੀ ਚੌਂਕ ਅਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਆਪਣੇ ਜੋਤੀ ਚੌਂਕ ਕੱਪੜੇ ਲੈਣ ਕੱਪੜੇ ਲੈਣ ਤੋਂ ਬਾਅਦ ਜਿਹੜੇ ਆਪਾਂ ਦਿੱਤੇ ਸੀਗੇ ਸੀਣੇ ਉਹ ਲੈਣੇ ਅੱਜ ਅਤੇ ਉਸ ਤੋਂ ਬਾਅਦ ਆਪਾਂ ਫਿਰ ਕਰਾਂਗੇ ਸਿਸਟਰ ਨੂੰ ਲਵਾਂਗੇ ਕਿਉਂਕਿ ਕੱਲ੍ਹ ਪਰਸੋਂ ਹੈਗੀ ਦਿਵਾਲੀ ਅਤੇ ਨਿਆਣਿਆਂ ਨੂੰ ਆਪਾਂ ਕੋਲ ਹੀ ਲਿਆਉਣਾ ਅਤੇ ਦਿਵਾਲੀ ਐਤਕੀ ਇਕੱਠੇ ਮਨਾਵਾਂਗੇ ਸੋ ਦੇਖਦੇ ਹਾਂ ਰਾਸਤੇ ਦੇ ਵਿੱਚ ਆਪਾਂ ਪਹਿਲਾਂ ਤਾਂ ਕੋਟ ਪੈਂਟ ਦੇਖਾਂਗੇ ਕਿਵੇਂ ਸੀਤੇ ਆਉਂਦੇ ਕੁੜਤੇ ਪਜਾਮੇ ਵਗੈਰਾ ਹੈ ਨਾ ਆਪਾਂ ਦੇਖਦੇ ਹਾਂ ਪਹਿਲਾਂ ਕੀ ਹਾਲਤ ਆਇਆ ਬਾਕੀ ਰਸ਼ ਰੁਸ਼ ਕਾਫੀ ਆ ਬਾਜ਼ਾਰ ਦੇ ਵਿੱਚ ਦਿਵਾਲੀ ਦਾ ਕਰਕੇ ਆਪਾਂ ਪਹੁੰਚ ਗਏ ਆ ਫਾਈਨਲੀ ਹੁਣ ਸ਼ੋਪਿੰਗ ਕਰਕੇ ਤੰਨੂ ਕੋਲ ਇਹ ਮੇਰਾ ਪੁੱਤ ਆ ਗਿਆ ਨਹੀਂ ਬੋਲਣਾ ਫਲਾਕ ਤੋਂ ਦੇਣਾ ਤੰਨੂ ਨਹੀਂ ਬੋਲਦਾ ਪਿਆ ਹੋਰ ਜੀ ਚੱਲ ਬਈ ਤੰਨੂ ਸਾਡਾ ਤੰਨੂ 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 ਹੈਲੋ ਕਿੱਦਾਂ ਪੁੱਤਰ ਹੈਲੋ ਕਰ ਦਿਓ ਹੈਲੋ ਹਾਊ ਆਰ ਯੂ ਕਰ ਦੋ ਹਾਊ ਆਰ ਯੂ ਹੈਲੋ ਗਾਇਸ ਕੀ ਹਾਲ ਚਾਲ ਸੁਕਾ ਪਹੁੰਚ ਗਿਆ ਮਾਮੂ ਸਾਨੂੰ ਲੈਣ ਕਹਿਤਾ ਪਹੁੰਚ ਗਿਆ ਸਾਡਾ ਮਾਮੂ ਲੈਣ ਸਾਨੂੰ ਅੱਗੇ ਹੁਣ ਦੀਵਾਲੀ ਦੇਖਾਂਗੇ ਉੱਥੇ ਕੱਲ੍ਹ ਸਾਡਾ ਮਾਮੂ ਸਾਨੂੰ ਛੱਡ ਕੇ ਆ ਅੱਜ ਲੈਣ ਆਏ ਤੁਹਾਡੀਆਂ ਮੌਜਾਂ ਨਾ ਹੁੰਦਾ ਕੋਟ ਪੈਂਟ ਨਹੀਂ ਮਿਲੇ ਕੋਟ ਪੈਂਟ ਆਪਾਂ ਨੂੰ ਮਿਲਣਗੇ ਕੱਲ ਤੇ ਅੱਜ ਆਪਾਂ ਨੂੰ ਮਿਲਿਆ ਸਿਰਫ ਕੁੜਤੇ ਪਜਾਮੇ ਤੇ ਬਾਸਕਿਟ ਅੱਜ ਦਾ ਵਲੌਗ ਇੰਨਾ ਹੀ ਸੀ ਰਾਤ ਦੇ 9 ਵੱਜ ਗਿਆ 12 ਦੇ ਨਿਕਲੇ ਹੋਏ ਹਾਂ ਕਦੀ ਇੱਧਰ ਕਦੀ ਉੱਧਰ ਸੂਟ ਵਗੈਰਾ ਵੀ ਖਰੀਦੇ ਗਏ ਹਾਂ ਸੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਹੀ ਫਿਨਿਸ਼ ਕਰਾਂਗੇ ਸੋ ਲਾਈਕ ਸ਼ੇਅਰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ ਸੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ